ਮੰਗਦੀ ਸੀਗੀ ਯਾਰ ਮਿੱਠੇ ਕੋ ਅਕਲ ਕਰੋ ਭਾਬੀ ਆ ਤੁਹਾਡੀ ਕੋ ਖਿਆਲ ਕਰੋ ਭਾਬੀ ਤੋਂ ਕੋਲੋਂ ਇੱਕ ਸਵਾਲ ਕਰ ਸਕਨੇ ਕੁੰਨੋ ਮੇਰੀ ਗੱਲ ਸੁਣ ਉਹ ਲਾਨ ਤੋਂ ਤੇਰੇ ਤੇ ਤੂੰ ਕਿਹਦਾ ਦੇਸੀ ਨੁਸਖਾਇਆ ਬਣਾਤਾ ਕੁੰਨੋ ਦੋ ਤੋਲੇ ਯਾਰ ਇਹ ਕੀ ਟਾਈਮ ਵੇਸਟ ਕਰ ਰਹੇ ਹੈ ਮੈਂ ਘਰ ਥੋੜੇ ਟਾਈਮ ਕਾ ਕਹਿ ਕੇ ਆਈ ਹਾਂ ਥੋੜੇ ਟਾਈਮ ਦਾ ਤੂੰ ਪੰਪ ਚੱਲਦਾ ਛੱਡ ਆਈ ਆ ਕੀ ਗੱਲ ਆ ਅੱਛਾ ਤਾਸ਼ सिंगल रोड ते तेज रक्षा लेके निकली ना अगो ऐदा चूहा नंग दोंदे फटाफट अस्सलाम वालेकुम नाजरीन नाजरीन दी हिक च नहीं वजी दा इत्थे खलो के गल कर हां अस्सलाम वालेकुम नाजरीन नाजरीन तुहानू लग पता जाएगा अज नाजरीन केड़ी प्लानिंग दे विच तैयार होया कि की करन रहे आ अज तुहानू क्या एक मिनट प्लानिंग आ की नलकियां लपेटण लई कोना ल्यांदियां तू कादियां मतलब इह मैं दसदा सारा कुछ दसांगा तां मेरे सिर ते वी चढ़ा दित्ती आ की मकसद की आ नाजरीन अज तुहाडे वास्ते बड़ा वड्डा सरप्राइज आ हुम हमा के ते घुम घुमा के ते धुम धुमा के ते चदरां लोईयां लै के बुकड़ा मार के हा बाजू पा के निकरां पा के कछे पा के तुसीं पहुंचो क्योंकि अज साडे जिहड़े वड्डे वीर आ प्रोड्यूसर राइटर डायरेक्टर एंड एंकर जो भी है एवरीथिंग इज आल्सो ओके कौन बकवास करन दिया कौन अजमल सोनी साहब प्रोड्यूसर राइटर ते डायरेक्टर ते सारा कुछ है वो कड़ा सुनन दिया यार महल्ले च उन्हूं कुद्दा कुद्दा कहंदे आ ते तू इत्थे उन्हूं डायरेक्टर प्रोड्यूसर ते राइटर ते फलाना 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 तैनूं पता वा वो जिन्ने रुमाल ओहदी जेब च ने ना नक पूंजना नहीं हटदा यार मैं कहना डेली कहना कभी कभी कहना प्रोड्यूसर राइटर है नाजरीन इस किस्म की ठंडी हवा चलन रही है कोई तूफान साडा रास्ता नहीं रोक सकता अजमल सोनी साहब की अज हैगी है बर्थडे तो उन्होंने बर्थडे ते मैं एक शेयर कहवा अजमल सोनी साहब वास्ते के क्या तुमने उसकी आंखों में देखा है फराज हाँ हाँ क्या तुमने उसकी आंखों में देखा है फराज मेरी कश्ती वहां डूबी जहां पानी कम था डुब गई कश्तियां उथे के मिला वे सप्पां दे पुत कदी मित नहीं बनदे दस तू हर वारी करना हुंदा नाजरीन तुहानू स्ट्रेट फॉरवर्ड दसांगा शॉर्ट करांगा तुहाडा ज़्यादा टाइम नहीं लावांगा दो तीन हरफां दे विच गल करके गल दा वाइंड अप दे जाएगा तुहानू दसणा चाहुंदा वां कि अज अजमल सोनी साहब दी बर्थडे ते असीं बर्थडे दी सारियां तैयारियां कर रहे हैं असीं अज पहुंचे हां जड़ांवाला रोड ते उपर इत्थे उहदी बर्थडे दा सारा अरेंज हो जड़ांवाला रोड नहीं सत्याना रोड आ नदीन कैफे ते असीं मौजूद आ मैं उहनू घेर के लियाउणा सी बहुत ज्यादा रश भी है थले लेकिन बावजूद असीं गुप्त जिहा माहौल करना चाहते हैं सरप्राइज देना चाहते हैं अजमल सोनी साहब नूं कि असीं उहदी बर्थडे लई की इहतमाम किया मेरे भरा मेरे वीर घूम घुमा के ट्रकां ट्रालियां ते जिन्ने वीर आए ने सारयां नूं आउण वाले नूं मुबारकां की गल है ट्रालियां ते ट्रकां ते उहदा मेला होण रिहा वा नाज़रीन ਮੁੰਡਾ ਹੱਸਣ ਲਈ ਲਿਆਂਦਾ ਨਾਲ ਮੈਂ ਅੱਛਾ ਇਹ ਬੱਚਾ ਹਸਿਆਲੂ ਜੀ ਕਰਦੇ ਆ ਹਨਾ ਨਾਜ਼ਰੀਨ ਬੜਾ ਵੱਡਾ ਸਿਸਟਮ ਕਰ ਲਿਆ ਵਾ 6 ਢੋਲਾਂ ਵਾਲੇ 12 ਬੱਬਰ ਸ਼ੇਰ ਪੂਰੀ ਲੱਕੀ ਰੰਗ ਦੀ ਟੀਮ ਜਿਹੜੀ ਉੱਥੇ ਪਹੁੰਚ ਚੁੱਕੀ ਆ ਅੱਗ ਦੇ ਨਾਲ ਤੁਹਾਨੂੰ ਪਤਾ ਅੱਖ ਦੇ ਨਾਲ ਨੋਟ ਚੁੱਕ ਕੇ ਦਿਖਾਇਆ ਜਾਏਗਾ ਅੱਗ ਵਾਲੀ ਆਈਟਮ ਕੀਤੀ ਜਾਏਗੀ 12 ਬੱਬਰ ਸ਼ੇਰ ਝੋਲੀ 'ਚ ਪਾਏ ਜਾਣਗੇ ਕੀੜੀ ਦਾ ਮੁਜਰਾ ਦਿਖਾਇਆ ਜਾਏਗਾ ਤੁਹਾਨੂੰ ਹਾਥੀ ਝੋਲੀ 'ਚ ਪਾਇਆ ਜਾਏਗਾ ਇਸ ਕਿਸਮ ਦੀ ਤੁਹਾਨੂੰ ਉੱਥੇ ਆਈਟਮਾਂ ਕਰਕੇ ਦਿਖਾਈਆਂ ਜਾਣਗੀਆਂ ਜਿਸ ਇਲਾਕੇ ਦਾ ਤੂੰ ਹੈ ਵਾ ਉੱਥੇ ਕੀੜੀਆਂ ਦੇ ਮੁਜਰੇ ਹੋਣੇ ਹੀ ਆ ਉੱਥੇ ਹਾਥੀਆਂ ਦੇ ਝੋਲੇ ਪੈਣੇ ਹੀ ਆ ਬੜੀਆਂ ਤੂੰ ਅਜੀਬ ਦੀਆਂ ਗੱਲਾਂ ਕਰ ਤੇਰਾ ਇਲਾਕਾ ਤੈਨੂੰ ਪਤਾ ਵਾ ਕਿਸ ਇਲਾਕੇ ਦਾ ਤੂੰ ਵਾਸੀ ਹੈ ਨਾਜ਼ਰੀਨ ਇਹਦੀਆਂ ਇਹਨਾਂ ਗੱਲਾਂ ਦੇ ਬਾਵਜੂਦ ਦਿਲਜ਼ਾਰੀ ਨਹੀਂ ਹੋਣੀ ਚਾਹੀਦੀ ਦਿਲ ਸ਼ਿਕਨੀ ਨਹੀਂ ਹੋਣੀ ਚਾਹੀਦੀ ਇਹ ਗੱਲਾਂ ਕਰਦਾ ਹਸਾਉਣ ਵਾਸਤੇ ਲੇਕਿਨ ਅਸੀਂ ਜੈਨੂਅਲ ਗੱਲਾਂ ਕਰਾਂਗੇ ਆਓ ਚੱਲਦੇ ਆ ਆਪਾਂ ਚੱਲ ਕੇ ਨਾ ਸੋਹਣੀ ਭਾਈ ਦੇ ਜਿਹੜਾ ਸਰਪ੍ਰਾਈਜ਼ ਆ ਉਹ ਆਪਾਂ ਉਹ ਤੁਸੀਂ ਸੋਹਣੀ ਭਾਈ ਸਰਪ੍ਰਾਈਜ਼ ਦੇਣ ਚੱਲੇ ਹੋ ਓਏ ਉਹਨਾਂ ਨੇ ਤਾਂ ਤੁਹਾਨੂੰ ਸਰਪ੍ਰਾਈਜ਼ ਦੇਤਾ ਕੀ ਹੋਇਆ ਐਡਾ ਮਰੇ ਕਿੱਡਾ ਛੋਟਾ ਜਿਹਾ ਮੂੰਹ ਆ ਤੇਰਾ ਉਹਰਾ ਗੱਲ ਸੁਣ ਓਏ ਉਹ ਸਾਲਗਿਰਾ ਮਨਾਉਂਦੇ ਪਏ ਨੇ ਉੱਥੇ ਯਾਰ ਸਿੰਗਲ ਰੋਡ ਤੇ ਤੇਜ਼ ਰਕਸ਼ਾ ਲੈ ਕੇ ਨਿਕੀ ਨਾ ਅੱਗੋਂ ਐਦਾਂ ਚੂਹਾ ਨੰਗ ਦੋਂਦੇ ਫੜਾ ਹੈ ਸਪੀਕਰ ਯਾਰ ਤੋਵਾ ਤੇਰੇ ਵਰਗੀਆਂ ਸ਼ਾਵਾਂ ਲੋਕੀ ਰਿੰਗ ਚ ਪਾ ਕੇ ਅੰਕ ਪਾਉਂਦੇ ਹੁੰਦੇ ਤੇ ਤੂੰ ਇਹਦੇ ਫਿਰਨ ਡਿਆ ਅਭੀ ਦੇਖ ਤੂੰ ਹੈ ਕੌਣ ਆ ਯਾਰ ਮੇਰੀ ਗੱਲ ਸੁਣ ਐਡਾ ਛੋਟਾ ਮੂੰਹ ਉਹਦਾ ਤੇ ਆ ਯਾਰ ਮੈਂ ਤੁਹਾਨੂੰ ਯਾਰ ਬਹੁਤ ਪਿਆਰਾ ਮੂੰਹ ਆ ਮਾਸ਼ਾਅੱਲਾ ਵੇਖ ਨਾ ਚੂਹੀ ਚਲੰਗ ਕਿੱਥੋਂ ਆਇਆ ਤੂੰ ਕਿਸ ਮਸਲੇ ਚ ਆਇਆ ਮੈਂ ਵੀ ਸਾਲਗਿਰਾ ਮਨਾਉਣ ਆਇਆ ਸਾਂ ਮੈਨੂੰ ਨਾਲ ਮੈਸੇਜ ਕੀਤਾ ਕਿ ਮੈਂ ਇੱਥੇ ਸਾਲਗਿਰਾ ਹੈ ਮੇਰੀ ਸਾਲਗਿਰਾ ਮਨਾਉਣਾ ਹੈ ਹਾਂਜੀ ਪਹਿਲੋਂ ਆਪਣੀ ਕਟਿੰਗ ਬਣਾ ਆਪਣੀ ਸ਼ੇਪ ਬਣਾ ਸਹੀ ਤਰ੍ਹਾਂ ਫੇਰ ਆ ਤੂੰ ਸਾਲਗਿਰਾ ਮਨਾਉਣ ਹੀ ਆ ਗਿਆ ਡਾਇਰੈਕਟ ਇਦਾਂ ਦੇ ਬੱਚੇ ਜਿਹੜਾ ਮਾੜਾ ਵਾ ਨਾ ਇਹਨੇ ਡ੍ਰਿਪ ਵਾਸਤੇ ਬਰਨੌਲਾ ਲੈ ਲੋਕੀ ਕਹਿਣ ਲੱਗੇ ਆ ਤੋਤਾ ਪਾਇਆ ਤੇ ਯਾਰ ਅੱਛਾ ਇਹ ਉਹ ਲੱਗਣ ਡਿਆ ਉਹ ਵਾਲੀ ਉਂਗਲ ਨਹੀਂ ਜਿਹੜੀ ਬੰਦਾ ਕਹਿੰਦਾ 1 ਮਿੰਟ ਮੈਂ ਆਇਆ ਚਲ ਭੱਜ ਚਲ ਸਰਪ੍ਰਾਈਜ਼
ਅਸੀਂ ਅੱਜ ਮਨਸੋਣੀ ਸਾਹਿਬ ਨੂੰ ਸਰਪ੍ਰਾਈਜ਼ ਦੇਵਾਂਗੇ। ਅੱਛਾ ਮੇਰੀ ਗੱਲ ਸੁਣੋ, ਬਾਟਾ ਦੀ ਚੂਹੀ ਹੁੰਦੀ ਆ, ਮੈਂ ਤੇਰੇ ਨਾਲ ਗੱਲ ਕਰਨ ਡਿਆ ਸੀ ਮਿੱਠੇ ਕਿ ਅਸੀਂ ਅਜਮਲ ਸਾਹਿਬ ਨੂੰ ਸਰਪ੍ਰਾਈਜ਼ ਕਿਸ ਤਰ੍ਹਾਂ ਦਾ ਦੇਵਾਂਗੇ, ਹੈ ਮੇਰੀ ਗੱਲ ਸੁਣਨਾ। ਸਰਪ੍ਰਾਈਜ਼ ਜਿਹੜਾ ਮੈਂ ਉਹਦੇ ਵਾਸਤੇ ਸੋਚਿਆ ਨਾ, ਮੈਂ ਉਹਨੂੰ ਦੇਣੀ ਆ ਰਾਡੋ ਦੀ 40,000 ਰੁਪਏ ਵਾਲੀ ਘੜੀ, ਬਾਕੀ ਤੁਸੀਂ ਆਪਣੀ ਹਿੰਮਤ ਦੇ ਹਿਸਾਬ ਨਾਲ ਤਫੀਕ ਦੇ ਸਾਹਿਬ। ਨਹੀਂ ਨਹੀਂ, ਰਾਡੋ ਦੀ 40,000 ਵਾਲੀ ਘੜੀ ਸਾਡੇ ਸਾਹਮਣੇ ਕੁਛ ਵੀ ਨਹੀਂ, ਮੈਂ ਵੀਗੋ ਡਾਲਾ ਲੈ ਕੇ ਆਇਆ ਵਾਂ। ਕਿਹੜਾ ਵੀਗੋ ਡਾਲਾ? ਮੈਂ ਉਹ ਦੇਣਾ। ਆ ਕੱਲ ਦੁੱਧ ਵਾਲਾ ਤੁਹਾਡੇ ਘਰ ਪਥਰਾਓ ਕਾਹਤੋਂ ਕਰਨ ਰਿਹਾ ਸੀਗਾ, ਕਹਿੰਦਾ ਪੈਸੇ ਨਹੀਂ ਦੇਣ ਦੇ ਪਿਛਲਾ ਨਿਲ ਨਹੀਂ ਕਰ। ਯਾਰ ਮੇਰਾ ਉਹਦੇ ਨਾਲ ਮਸਲਾ ਵਾ, ਮੈਂ ਵੈਸੇ ਅਲਹਮਦੁਲਿਲਾ ਤੈਨੂੰ ਪਤਾ ਵਾ ਕਰੋੜਪਤੀ ਆਦਮੀ ਆ, ਮੈਂ ਕੋਈ ਵੱਡਾ ਸਰਪ੍ਰਾਈਜ਼ ਦਿਆਂਗਾ। ਤੂੰ ਵੀਗੋ ਡਾਲਾ ਨਾ ਦੇ, ਪਾਨ ਸ਼ਾਪ ਵਾਲੇ ਦਾ ਜਿਹੜਾ ਇਕੱਠਾ ਘਰ ਕੀਤਾ ਨਾ ਡਾਲਾ ਬੋਤਲਾਂ ਬੋਤਲਾਂ ਕਰਕੇ, ਉਹ ਮੋੜ ਉਹ ਚਿਹਰਾ ਐਮ ਪੀ ਤੋਂ ਭਰਾਉਣ ਤੋਂ ਬੈਠਾ ਵਾ, ਲੈ ਡਾਲਾ ਦੇਣਾ ਵਾ। ਗੱਲਾਂ ਸੁਣਾਉਣ ਡਿਆ ਸਾਨੂੰ, ਸੋਹਣੀ ਸਾਡਾ ਵੀਰ ਏ, ਖਾਂਦਾ ਖੀਰ ਏ ਬਿਦਾਮਾ ਵਾਲੀ, ਕਿਹੜੀ ਪਹਿਲਾਂ ਬਿਦਾਮਾ ਵਾਲੀ ਕਹਿ। ਯਾਰ ਤੁਸੀਂ ਮੰਨਣ ਦੇ, ਉਹ ਕੋਈ ਉਬਲਾਉਂਦਾ ਪਿਆ ਆਪਣੀ ਸਾਲਗਿਰਾ ਕੱਲਾ ਹੀ। ਅੱਛਾ ਮੇਰੇ ਇਤਬਾਰ ਕਰੋ, ਮੇਰੇ ਨਾਲ ਤੇ ਆਓ ਇੱਕ ਵਾਰੀ। ਓ ਇੱਕ ਮਿੰਟ ਮੇਰੀ ਗੱਲ ਸੁਣੋ, ਰਕਸ਼ੇ ਦੀ ਕਿੱਕ ਉਹਨੂੰ ਤੂੰ ਹੱਟਦਾ ਕਿਉਂ ਨਹੀਂ, ਤੂੰ ਬਾਰ-ਬਾਰ ਸਾਡੇ ਵਿੱਚ ਖਲੋਤਿਆਂ ਦੇ ਵਿੱਚ ਗੱਲਾਂ ਕਰ। ਯਾਰ ਮੈਂ ਤੁਹਾਨੂੰ ਕਹਿੰਦਾ, ਮੈਂ ਵੀ ਲੋਰੋਂ ਆਇਆ ਤੇ ਮੇਰਾ ਦਿਲ ਟੁੱਟ ਗਿਆ, ਮੈਂ ਵੀ ਉਹਨਾਂ ਸਾਲਗਿਰਾ ਮਨਾਣਾ ਹੈ, ਮੈਂ ਵੀ ਬੜੇ ਇੰਤਜ਼ਾਮ ਮਾਤ ਕੀਤੇ ਨੇ। ਤੂੰ ਵੇਖ ਕਿਹੜੀ ਕੁੜੀ ਨਾਲ ਉੱਥੇ ਬਿਆਹ ਕੇ ਸਾਲਗਿਰਾ ਮਨਾਉਂਦੇ ਪਏ। ਇਹਦਾ ਮੂੰਹ ਵੇਖ ਲਾ, ਲੱਗਦਾ ਨਹੀਂ 20-20 ਰੁਪਏ ਪਾ ਕੇ ਸੜਕ ਬਣਾਈ ਆ ਯਾਰ, ਇਹਦਾ ਮੂੰਹ ਦੇਖ। ਵਾਲ ਤੂੰ ਉੱਤੋਂ ਇੰਨੇ ਰੱਖੇ ਆ, ਤੂੰ ਮਤਲਬ ਕਿ ਤਾਰਜ਼ਨ ਦੀ ਅੰਮੀ ਆ ਤੂੰ, ਕੌਣ ਆ? ਯਾਰ ਇਹ ਗੱਲ ਛੱਡੋ। ਅੱਛਾ ਜਿਹੜਾ ਸ਼ੌਕ ਤਾਂ ਲੱਗਣ ਵਾਲਾ ਨਾ, ਉੱਤੇ ਕਰੰਟ ਜਿਹੜਾ ਲੱਗਣਾ ਹੋਇਆ ਕੀ ਆ, ਇਹ ਤੁਸੀਂ ਵੇਖਣਾ ਬਸ ਕਰੰਟ ਕਾਹਦਾ ਲੱਗਣਾ। ਮਤਲਬ ਉਹ ਤਾਂ ਦੇਖਿਆ ਨਹੀਂ ਕੁੜੀ, ਹਰੇਕ ਹੈ ਗੱਜੂ ਮਤੇ ਕੋਈ ਹਿਰਵਣ ਆਈ ਹੈ। ਮੱਛੂ ਕਦੇ ਦੀ ਗੱਜੂ ਮਤੇ ਹੋ, ਗੱਜੂ ਮਤੇ ਹੋ ਆਓ, ਤੁਹਾਨੂੰ ਪਤਾ ਨਹੀਂ ਲੱਗਦਾ ਪਿਆ, ਮੈਂ ਤੁਹਾਨੂੰ ਹੁਣੇ ਵਿਖਾ ਦੇਣਾ। ਯਾਰ ਕੁਛ ਵਾ ਕਿ ਡਰਿਆ ਹੋਇਆ ਵਾ, ਮੈਨੂੰ ਲੱਗਦਾ ਵਾ ਕਿਤੇ ਤਰਾ ਤਰੂ ਨਿਕਲਿਆ ਇਹਦਾ। ਇੱਕ ਆਓ ਨਾ, ਇਹ ਵੇਖੋ ਉਹ ਮੇਰੀ ਬਾਹ ਹੀ ਖਿੱਚੀ ਜਾਣ ਦੇ। ਯਾਰ ਵੇਖੋ ਇਹ ਵੋ ਹੈ ਇਹ ਜੋ ਆਪ ਮੇਰੇ ਲਈ ਲੈ ਕੇ ਆਏ ਥੇ। ਅੱਛਾ ਮੇਰੀ ਬਾਤ ਸੁਣੋ, ਬਾਬਾ ਸੇ ਬਾਤ ਕੀ ਹੈ? ਹਾਂਜੀ ਕੀ ਹੈ? ਬਾਬਾ ਕਹਿ ਰਹੇ ਥੇ ਕਿ ਨਾ ਬਾਬਾ ਨੇ ਮਾਮਾ ਸੇ ਕੀ ਥੀ। ਬਾਬਾ ਸੇ ਕੰਮ ਕਰ ਰਹੀ ਹੈ? ਨਹੀਂ ਨਾ, ਬਾਬਾ ਸੇ ਨਹੀਂ ਕਰਨੀ, ਮਾਰ ਪੜ ਜਾਏ। ਤੋ ਮਮਾ ਕੋ ਬਤਾਇਆ ਆਪਨੇ ਮੇਰੇ ਬਾਰੇ ਮੈਂ ਬਤਾਇਆ, ਲੇਕਿਨ ਮਮਾ ਕਹਿ ਰਹੇ ਥੇ ਅਗਰ ਬਾਬਾ ਨਹੀਂ ਮਾਨੇ ਤੋ ਫਿਰ ਉਸੇ ਕਹਿ ਦੇਣਾ ਬਾਏ ਬਾਏ। ਬਾਏ ਬਾਏ ਕਿਉਂ ਯਾਰ? ਤੋ ਔਰ ਕਿਆ ਬੋਲੂ ਮੈਂ? ਅੱਛਾ ਮੇਰੀ ਬਾਤ ਸੁਣ ਲਓ ਜ਼ੋਇਆ। ਕਿਆ ਇਸ ਤਰ੍ਹਾਂ ਕੀ ਬਾਤ ਦੁਬਾਰਾ ਮਤ ਕਰਨਾ, ਠੀਕ ਹੈ? ਯਾਰ ਆਪਕੋ ਪਤਾ ਹੈ ਜੋ ਘਰ ਵਾਲੇ ਕਰੇਂਗੇ ਮੈਂ ਵੋਹੀ ਕਰੂੰਗੀ, ਇਸਕੇ ਇਲਾਵਾ ਮੈਂ ਕੁਛ। ਤੋ ਜੋ ਹਮਨੇ ਇਤਨਾ ਟਾਈਮ ਗੁਜ਼ਾਰਾ ਵੋ ਸਾਰਾ ਫਜ਼ੂਲ ਥਾ? ਨਹੀਂ ਨਾ, ਫਜ਼ੂਲ ਨਹੀਂ ਹੈ। ਇੱਕ ਸੈਕਿੰਡ, ਪਾਣੀ ਲੈ ਕੇ ਆਇਆ ਜ਼ਰਾ। ਵੋ ਸਾਰਾ ਫਜ਼ੂਲ ਥਾ? ਨਹੀਂ ਫਜ਼ੂਲ। ਅੱਛਾ ਮੇਰੀ ਬਾਤ ਸੁਣ ਲਓ ਬਾਈ, ਜਲਦੀ ਆਓ ਯਾਰ। ਅੱਛਾ ਮੇਰੀ ਬਾਤ ਸੁਣੋ, ਹਾਂਜੀ ਜਿਤਨੀ ਜਲਦੀ ਹੋ ਸਕੇ ਕਿ ਮਮਾ ਸੇ ਬਾਤ ਕਰੋ, ਠੀਕ ਹੈ? ਔਰ ਆਪ ਵਾਵਾ ਸੋਹਣੀ ਭਾਈ, ਬਹੁਤ ਛੇ ਹੈ ਬੱਲੇ। ਉੱਥੇ ਲੋਕਾਂ ਦੇ ਕੋਲੋਂ ਜ਼ਕਾਤਾਂ ਇਕੱਠੀਆਂ ਕਰਨ ਲਿਆ ਮੈਂ, ਮਸਕੀਨਾਂ ਨੂੰ ਵੰਡਣੀਆਂ ਹੈ। ਇੱਥੇ ਤੂੰ ਵੇਖ, ਤੂੰ ਕਿੱਡਾ ਤੂੰ ਲੋਕਾਂ ਨੂੰ ਦੱਸ ਨਾ, ਮੈਂ ਨਮਾਜ਼ੀ ਭਰੇਜ਼ੀ ਆ, ਮੈਂ ਬੜਾ ਸ਼ਰੀਫ ਆਦਮੀ ਆ। ਸਭ ਇੱਕ ਸੈਕਿੰਡ, ਓਏ ਅੱਲਾ ਨੇ ਤੈਨੂੰ ਪੁੱਤਰ ਦਿੱਤਾ, ਤੂੰ ਗੈਰਤ ਕਰ। ਫ੍ਰੀ ਦੇਖ ਸੈਕਿੰਡ ਮੇਰੀ ਯਾਰ, ਪਤਾ ਕੀ ਇਹਨੂੰ ਜਾਲਣ ਦਿਓ। ਮੈਂ ਜਾ ਜੋਇਆ ਇੱਕ ਸੈਕਿੰਡ। ਅੱਛਾ ਆਪਨੇ ਫੀਲ ਨਹੀਂ ਕਰਨਾ, ਇਹ ਮੇਰੇ ਬਚਪਨ ਕੇ ਦੋਸਤ ਹੈ, ਆਪਕੋ ਪਤਾ ਜੋ ਲੰਗੋਟੀ ਹੋ ਤਾਂ ਵੈਸੇ ਹੋਤੇ ਹੈ। ਅਸਲਾਮੁਅਲੈਕੁਮ ਭਾਈ, ਇਹ ਮਿੱਠਾ ਕੀ ਕਹਿਣ ਰਹੀ ਆ ਭਾਈ, ਬੁਲਾਇਆ ਹੁਣ ਤੈਨੂੰ, ਇਹ ਫਰੀਦ ਭਾਈ ਹੈ, ਮਿੱਠਾ ਭਾਈ, ਇਹ ਬੱਟੀ ਭਾਈ ਹੈ, ਇਹ ਮਜ਼ਰ ਭਾਈ। ਸਾਰੇ ਭਾਈਓਂ ਕੋ ਅਸਲਾਮ ਅਲੈਕੁਮ। ਸਾਰੇ ਭਾਈਓਂ ਕੋ ਅਸਲਾਮ ਅਲੈਕੁਮ, ਕੀ ਗੱਲ ਨਜ਼ਮ ਲਿਖਣ ਲੱਗੇ ਤੂੰ? ਸਾਰੇ ਭਾਈਓਂ ਕੋ ਸਲਾਮ। ਭਾਈ ਹਮਨੇ ਸ਼ਾਦੀ ਕਰਨੀ ਹੈ, ਆਪ ਜਾਓ, ਹਮੇਂ ਤੰਗ ਨਹੀਂ ਕਰੋ। ਹਾਂ ਓ ਭਾਈ ਮੁਝੇ ਮਾਰੋ, ਭਾਈ ਮੁਝੇ ਮਾਰੋ। ਮੇਰੇ ਯਾਰ ਨੇ ਕਿਹਾ, ਯਾਰ ਮੇਰੇ ਯਾਰ ਨੇ ਕਿਹੜਾ ਮੁੜ ਕੇ ਰੋਈ ਰੋਈ ਕਹਿਣਾ ਹੈ। ਅੱਛਾ ਨਾਮ ਕੀ ਹੈ? ਜ਼ੋਇਆ ਜੀ। ਹਾਲਾਂਕਿ ਤੇਰਾ ਸ਼ਨਾਤੀ ਕਾਰਡ ਤੇ ਨੰਨੀ ਲਿਖਿਆ ਵਾ, ਨੰਨੀ ਉਹ ਤਾਂ ਜ਼ੋਇਆ ਲਿਖਿਆ। ਮੇਰੀ ਮਾਮਾ ਦਾ ਨਾਮ ਹੈ। ਅੱਛਾ ਜ਼ੋਇਆ, ਆਪ ਟੈਨਸ਼ਨ ਨਹੀਂ ਲਓ, ਮੈਂ ਇਨਕੋ ਸਮਝਾਤਾ ਹੂੰ ਮਿੱਠੇ। ਵਾਹ ਖਲਾਨਤ ਯਾਰ ਤੁਹਾਡੇ, ਤੁਸੀਂ ਸੱਚੀ ਮੁੱਚੀ ਮਾਰਨ ਲੱਗ ਪਏ, ਮੈਂ ਤੇ ਵੈਸੇ ਗੱਲ ਕੀਤੀ ਸੀ। ਅੱਛਾ ਤੁਸੀਂ ਤੁਹਾਡਾ ਜ਼ਬਾਨ ਤੇ ਫੁੱਲ ਪਾਏ, ਤੁਸੀਂ ਕਹਿੰਦੇ ਮੈਨੂੰ ਮਾਰੋ, ਮੈਂ ਕਿਹਾ ਮੇਰਾ ਦੋਸਤ ਆ, ਅਗਰ ਨਾ ਪੋਲਾ ਮਾਰੇ ਤਾਂ ਕਿੱਡੀ ਮਾੜੀ ਗੱਲ ਹੈ। ਮੈਨੂੰ ਇਹ ਦੱਸੋ ਤੁਸੀਂ ਵਾਕਈ ਸ਼ਾਦੀ ਕਰਨ ਆਏ ਹੋ? ਜੀ ਭਾਈ, ਇਨਕੋ ਭੇਜੇ ਮੇਰੇ ਪਾਸ ਆਗੇ ਟਾਈਮ ਥੋੜਾ, ਮੈਂ ਘਰ ਸੇ ਘੰਟੇ ਕਾ ਕਹਿ ਕੇ ਆਈ ਹਾਂ। ਜਾਓ ਜਰਾ। ਸੋਣੀ ਭਾਈ ਮੈਂ ਦੋ ਤਿੰਨ ਸਵਾਲ ਕਰਨਾ ਚਾਹਨਾ। ਅੱਛਾ ਅਖਰ ਸ਼ਾਇਦ ਹੱਥ ਪਕੜਾਏ, ਅਸੀਂ ਹਮੇਸ਼ਾ ਇੱਕ ਹੁਣ ਦਾ ਫੈਸਲਾ ਕਰ ਲਿਆ, ਬਸ ਸਹੀ ਹੋ ਜਾਓ। ਇੱਕ ਮੈਂ ਤੁਹਾਡੇ ਲਈ ਕੰਧ ਵੀ ਦੇਖੀ ਹੋਈ ਹੈ, ਜਿਸ 'ਚ ਤੁਹਾਨੂੰ ਚਨਵਾਉਣਾ ਵਾ। ਹਾਂ ਮੈਂ ਤੇ ਦਰਿਆ ਵੀ ਲੱਭਿਆ ਜਿੱਥੇ ਐਵੇਂ ਸੋਹਣੀ ਡਬਾਉਣੀ ਆ। ਭਾਈ ਮੁਝੇ ਹੱਥ ਨਹੀਂ ਲਗਾਓ, ਮੈਂ ਬਾਰ-ਬਾਰ ਕਹਿ ਰਹੀ ਹਾਂ, ਮੁਝੇ ਗੁੱਸਾ ਆ ਜਾਏਗਾ। ਹੱਥ ਨਾ ਲਾਓ, ਤੁਹਾਡੇ ਕੋਲ ਸਟਿੱਕ ਸਟੁੱਕ ਵੀ ਮਿਲਦੀ ਜਿਹਨਾਂ ਤੁਹਾਨੂੰ ਛੇੜਨਾ। ਯਾਰ ਕਰ ਸਟਿੱਕ, ਮਤਲਬ ਫਰੀਦ ਤੂੰ ਤੇ ਸਮਝਦਾਰ ਆ ਯਾਰ, ਉਹ ਤਾਂ ਬੇਫੌਕਾ ਆਦਮੀ ਨੂੰ ਸਮਝਾ। ਮੈਂ ਸਮਝਦਾਰ ਕਦੋਂ ਰਹਿ ਗਿਆ, ਮੈਨੂੰ ਮਾਰੋ ਭਾਈ, ਮੈਨੂੰ ਮਾਰੋ ਯਾਰ, ਇਹਨੂੰ ਤੇ ਮਾਰੋ।
ਨਹੀਂ ਵਾਕਈ ਤੁਸੀਂ ਇਹ ਸ਼ਾਦੀ ਕਰਨ ਦਾ ਇਰਾਦਾ ਕੀਤਾ ਫਰੀ ਦੇਖੋ ਜੀ ਭਾਈ ਅਲਹਮਦੁਲਿਲਾ ਅਸੀਂ ਇੱਕ ਹੋ ਜਾਣਾ ਹੈ ਬੜੀ ਜਲਦੀ ਤੁਸੀਂ ਇੱਕ ਹੋਏ ਬਹੁਤ ਬੁਰੇ ਲੱਗੋਗੇ ਯਕੀਨ ਕਰੋ ਐਦਾਂ ਲੱਗਣਾ ਜੇ ਮਾਚਸ ਤੋਂ ਤੀਲੀ ਗੱਡੀ ਕਿਸੇ ਨੇ ਤਕਰੀਬਨ ਐਦਾਂ ਲੱਗਣਾ ਭਾਜੀ ਤੁਸੀਂ ਇੱਕ ਹੋ ਜਾਓ ਤੁਹਾਡਾ ਦੋਵਾਂ ਦਾ ਖਰਚਾ ਬਹੁਤ ਆ ਹਾਂ ਤੁਸੀਂ ਵਾਕਈ ਇੱਕ ਹੋਣਾ ਉਹ ਭਾਈ ਮੈਨੂੰ ਮਾਰੋ ਭਾਈ ਮੈਨੂੰ ਮਾਰੋ ਯਾਰ ਅਗਲਾ ਕਹਿਣ ਜੁੜਿਆ ਹੁਣ ਉਹਦੀ ਖੁਆਇਸ਼ ਨਾ ਪੂਰੀ ਕਰੀ अच्छा फरीद उठ यार ये मेरे दोस्त असल में ना जो भी ये बात करते हैं ना तो मैं इनकी बात को टालता नहीं पूरी करता हूँ मैं आपको कह रही हूँ मैं घर थोड़े टाइम का कह के आई हूँ आप लोगों ने अच्छा इन लोगों ने आके रश लगा दी है अच्छा रजो मैंने कोई गल दस इनकी शादी हुई है आपके हुसन से ठीक है इनको पता है कि मेरी शादी नहीं हुई ठीक है अनमैरिड हूँ ये सिर्फ आपको ना थोड़ा ये जोश दिला रहे मुझे आप छोड़ के चले जाओ ज़ोया ये केक कौन लेके आया मैंने मैं लेके आई मेरी जान लेके आई ये केक ये केक इन्हें चुकया कितना इधर खा तेरे ते बाहें नहीं लगता मैंने हाथ नहीं लगाओ मुझे गुस्सा आ रहा है मैंने चप्पल उतार ली ना नहीं तू कि बीबी टच स्क्रीन ना की गल तेनू हाथ क्यों ना लाइए गल सुनो सुना ये ਉਹਨੂੰ ਕੋਈ ਗੱਲ ਦੱਸ ਏਦਾਂ ਬੁਰਾ ਨਾਂ ਨਹੀਂ ਹੋ ਸਕਦਾ ਗੋਗੀ ਕਹਿ ਗੋਗੀ ਜ਼ੋਇਆ ਜ਼ੋਇਆ ਨੇਮ ਹੈ ਯਾਰ ਕਿਉਂ ਤੁਸੀਂ ਐਵੇਂ ਬਾਜ਼ਾਰ ਕਰਨਾ ਅੱਛਾ ਮੇਰੀ ਗੱਲ ਸੁਣੋ ਸੋਣੀ ਭਾਈ ਇੱਕ ਗੱਲ ਸੁਣ ਲਓ ਤੇ ਮੇਰੀ ਗੱਲ ਸੁਣੋ ਗੱਲ ਵਧਾਓ ਨਾ ਮੇਰੀ ਗੱਲ ਜ਼ੋਇਆ ਇੱਕ ਸੈਕਿੰਡ ਇਹ ਨਾ ਦੋਸਤ ਹੈ ਮੇਰੇ ਬਚਪਨ ਦੇ ਅਨਪੜ੍ਹ ਹੈ ਆਪਕੇ ਦੋਸਤ ਸਾਰੇ ਜ਼ੋਇਆ ਇਹਨਾਂ ਕਿਤਾ ਲਾ ਕੀ ਗੱਲ ਮੋਤੀਆ ਉਤਰਿਆ ਜ਼ੋਇਆ ਸਾ ਪੜ ਲੈਤੇ ਨਾ ਤੂੰ ਇਹਨੇ ਤਮੀਜ਼ ਉਹ ਮੈਂ ਪੜ ਲੈਣਾ ਸੀ ਆਹ ਠਾਕ ਲਿਆ ਮੈਨੂੰ ਇਹ ਤਾਂ ਨਾ ਸੋਣੀ ਵੈਸੇ ਯਾਰ ਅੱਛਾ ਤੇਰੇ ਹੋਰ ਗੱਲ ਦੱਸ ਭਾਬੀ ਤੁਹਾਡੀ ਨੇ ਐਮਏ ਇੰਗਲਿਸ਼ ਵੀ ਕਰ ਲਿਆ ਉਹ ਭਾਬੀ ਭਾਈ ਮੈਨੂੰ ਮਾਰੋ ਭਾਈ ਮਾਰੋ ਆ ਵੀ ਯਾਰ अच्छा अच्छा मेरे बचपन का दोस्त है ना तो मैं इस तरह नहीं इनकार कर सकता भाई हम अभी केक काट लें आप बाद में आना हले भी केक कटना प्लीज यू गो ना आई एम बिजी ना एक सेकंड में दो तीन सवाल करने भाभी को अच्छा मौला मौला कौन तू ज़ोया नाम है इसका यार ज़ोया नेम है ओ तेरी बाज ही नहीं हैगी ज़ोया वाली ज़ोया तो और तरह की होती है तू एनक किडी माड़ी लाई है सफर चो आई है तुसी सोनी भाई आपको नहीं पता ये ओरिजिनल रेबन है किसकी है देखो लड़के हक सच की आवाज जी दो तीन साल चार साल दोस्ती करन तो बाद लड़का कहते लड़की कहते लेकिन मैं काम नहीं किया मैंने कहा कि मैं अगर तेरे ना फ्रेंडशिप की थी और मैं शादी भी तेरे ना करनी दुनिया इधर दी इधर हो जाए सोनी आ पई तेरी सालगिरह चलो एक गल याद रखी असी तेरे नाल मुहब्बत करने प्यार करने दा मतलब ये नहीं कि तू समाने जमाने दे विच सानू रुसवा कर दे जलील कर दे मैनू आ सीरप पीण वाली चमची ने दसिया कि तू किसी औरत नाल बिठा गल्लां करन दे भाई मुझे मारो फड़ो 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 यार मुझे गुस्सा आ रहा है मैं घर थोड़े टाइम का कह के आई हूँ की गल भैन पंप चलदा छड़ आईया बहुत गुस्सा आ रहा है मैं मजाक नहीं कर रही मैं इनको मारूंगी सोनी भाई मैं झूठ नहीं बोलूंगा सच कहूंगा ऐदा दी औरत ना ढिड ते भूपड़ा इस किस्म दा बजाउंदी है ना तेरी सोच है मेरी गल सुन लो तुसी पर्दा रखना मैं तुहाडी मेहरबानी है इहनूं पर्दा क्यों रखना है घर बताना है हम प्यार करते हैं बस प्यार मुहब्बत प्यार दीयां गल्लां उह करदे ने जिहड़े पाकीज़ा लोग हुंदे ने I love with Sonic. इस तरह सरेआम मुहब्बत करना इतना बड़ा गुनाह है मैं दसा किवें दसा भाई यार इन्हें भेज दो नहीं तो मैंने उठ जाना है इन्हें भेज दो हम रक्षे वाले हैं इन्हें भेज दो सो एक सेकंड आप वेट करेंगे मैं इनसे थोड़ी डिस्कस कर लूं अच्छा यार मेरी गल सुनो प्लीज महीने दो महीने कट लो औखे सौखे किसी ने गल कोई ना करो मेरी शादी हो जानी है तुम मेरे यार मैं तेन पार्टी देंगे बिलीव करो इदा नहीं होना सू ਭਾਬੀ ਦਾ ਘੁੰਗਟ ਲਾ ਕੇ ਦਿਖਾਇਆ ਜਾਏ ਅੱਛਾ ਮੇਰੀ ਜਾਓ ਯਾਰ ਕੰਮ ਕਰੋ ਨਾ ਸਾਨੂੰ ਵੀ ਯਾਰ ਕਹਿਣ ਡਈ ਆ ਇਹ ਤੇ ਤੇਰੇ ਤੂੰ ਕਿਦਾਂ ਫਸਾਲੀ ਭਾਈ ਛੁਰੀ ਲੈ ਕੇ ਆਣਾ ਕੀ ਗੱਲ ਕੇਕ ਦੀ ਖਾਲ ਲਾਉਣੀ ਆ ਛੁਰੀ ਕੀ ਕਰ ਕੇਕ ਕਾਟਣਾ ਆਪ ਜਾਓ ਮੈਨੂੰ ਬਹੁਤ ਗੁੱਸਾ ਆ ਰਿਹਾ ਹੈ ਆਪਣਾ ਮੇਰੀ ਗੱਲ ਸੁਣੋ ਗੁੱਡਾ ਇੱਕ ਸੈਕਿੰਡ ਫਰੀ ਅੱਛਾ ਜ਼ੋਇਆ ਐਸਾ ਕਰ ਲੈਂਦੇ ਹਾਂ ਕਿ ਇਹ ਮੇਰੀ ਜਾਨ ਛੋੜਨ ਵਾਲੇ ਨਹੀਂ ਇਕੱਠੇ ਸੈਲੀਬ੍ਰੇਟ ਕਰੇ ਸਾਰੇ ਮਿਲ ਕੇ ਜੈਸੇ ਆਪ ਕੁਝ ਲੜਕੋ ਮੈਂ ਨਹੀਂ ਮੈਂ ਸੌਰੀ ਸੋਨੀ ਇਹ ਆਪਕੇ ਦੇਵਰ ਹੈ ਮੇਰੀ ਬਾਤ ਤਾਂ ਸੁਣ ਲੈ ਸੋਨੀ ਬਚਪਨ ਕੇ ਦੋਸਤ ਹੈ ਕੋਈ ਦੇਵਰ ਨਹੀਂ ਸੋਨੀ ਭਾਈ ਓਕੇ ਯਾਰ ਆਪਣਾ ਕੰਮ ਕਰ ਨਹੀਂ ਸੀਰੀਅਸਲੀ ਬਹੁਤ ਸ਼ੁਕਰ ਹੋ ਗਿਆ ਕੌਣ ਸੇ ਕੀ ਦੇਵਰ ਹੈ ਖਾਲੀ ਟੋਪੀਆਂ ਲੈ ਆਏ ਆਪਕੇ ਲਈ
ਸੋਣੀ ਬਈਆ ਕਿਹੜੀ ਹਰਕਤ ਕਰਨ ਰਿਹਾ ਯਾਰ ਤੂੰ ਸਾਰਿਆਂ ਨਾਲੋਂ ਪੜ੍ਹੇ ਲਿਖਿਆ ਵਾ ਯਾਰ ਸਾਰਿਆਂ ਨਾਲੋਂ ਸੀਨੀਅਰ ਆ ਸ਼ਾਦੀ ਸ਼ੁਦਾ ਵਾ ਯਾਰ ਤੂੰ ਸੋ ਨਾਓ ਯੂ ਟਾਕ ਵਿਦ ਮੀ ਇਨ ਇੰਗਲਿਸ਼ ਪਲੀਜ਼ ਇਫ ਯੂ ਆਰ ਐਜੂਕੇਟਡ ਆਈ ਐਮ ਐਜੂਕੇਟਡ ਬਟ ਆਈ ਡੋਨਟ ਵਾਂਟ ਟੂ ਲੈਟ ਯੂ ਨੋ ਵਿਦ ਦ ਪੀਪਲ ਆਫ ਡੈਮੋਕ੍ਰੇਸੀ ਆਫ ਨੇਸ਼ਨ ਆਫ ਲੈਬੋਰਟਰੀ ਆਫ ਪਲਾਂਟੇਸ਼ਨ ਆਫ ਐਟਲਾਂਟਿਸ ਕਿਉਂ ਆਉਂ ਬੱਡੀ ਆ ਮੇਰੇ ਭਰਾ ਨੇ ਅੰਗਰੇਜ਼ੀ ਆਉਂ ਬੱਡੀ ਆ ਕਰ ਗੱਲ ਤੂੰ ਗਲਤ ਇੰਗਲਿਸ਼ ਬੋਲ ਰਹੇ ਹੈ ਸਾਰੀ ਅਸਲ ਮੇਂ ਗਲਤ ਨਹੀਂ ਹੈ ਆਪਕੋ ਪਤਾ ਨਹੀਂ ਹੈ ਕੌਣ ਹੈ कौन है मस्कीन आदमी है सुनी दोस्त है मेरा आप इन्हें भेज दें हम बर्थडे अच्छा सेलिब्रेट करें मैं कहता हूं मेरी बात सुनो जो है अब साल बाद दोबारा है कि इनको इकट्ठे हम सेलिब्रेट करते हैं नहीं ना मुझे लड़कों में बैठने का शौक नहीं है सुनी एक गल तेन दस दें आज तो बाद तेरी साड़ी खत्म होगी चल यार मिठे ओके आपने शादी इनके साथ करनी है कि मेरे साथ आप क्यों उदास हो रहे हैं जाने दें ओए मेरी गल सुन नहीं जोया मेरी बात सुन चला यार मिठे बस मिठे एक सेकंड मेरी बात सुन ले बस बस शादी मैंने तुमसे करनी लेकिन ये मेरे बचपन के दोस्त है फिर इन्हें थोड़ा सा केक दे दें ताकि ये खाते जाएं इकट्ठे सेलिब्रेट करते हैं गल सुन पूछो ओए भाई मेरा नाम जोया है अब मेरा उल्टा नाम लिया ना सुनी तो मैंने चप्पल उतार के ना बस खत्म होगी तेरी साड़ी ओ यारियां टूट गईं ओ वादे टूट गए जड़े असि इकट्ठे एक दूसरे नाल इंज बुरकियां लाला खांदे से एक दूसरे लिए असि ब्लड दते खून दिते असी बस प्यार बच गया यार शिट यार एदां दी लड़की मैं इशारे ते लिटदी देखी आ अल्लाह माफ करे मैनूं लगदी उही आ मंगदी सी आ यार मिठे को अकल करो भाभी आ ताडी अच्छा जी भाभी आ ना ते भाभी कोल मैं एक सवाल करांगा कुन्नो क्या है यार कुन्नो मैनूं एक गल दस अच्छा मेरी गल सुन मेरा नाम से ही लो जोया कह दे जरा जोया मेरी गल सुन ओ जोया नहीं ओ फटे मुंह जोया जोया पता की गल इस बंदे दा एक नौ निहाल एक जड़ा खूबसूरत हीरे वर्गा पुत्र आ इहदी बीवी हीरे वर्गी अल्लाह ताला साडी भैण आ साडी भरजाई आ इह गैरत नहीं इहदे च रही ते तेरे च भी नहीं रही वो सिंगल है हां जी उन्होंने बताया मुझे ओए ओ सिर्फ कुर्सी सिंगल ते बैठा वा ओदे कोल डबल वा सारा माल मुझे हाथ नहीं लगाओ मैंने जूती उतार ली ना ते तुम्हारी यहां पे दौड़ लग जाए ਉਹਦੀ ਉਮਰ ਹੀ ਨਹੀਂ ਸਿੰਗਲ ਵਾਲੀ ਹੈਗੀ 56 ਸਾਲ ਉਮਰ ਆ 56 56 ਕੀ ਹੁੰਦਾ ਹੈ 20 ਤੇ 6 50 26 ਯੈਸ ਵੈਰੀ ਗੁੱਡ ਕੈਸਾ ਯਾਰ ਤੂੰ ਮਨਾਫਕ ਆਦਮੀ ਹੈ ਆਪਕੇ ਦੋਸਤ ਬਚਪਨ ਕੇ ਨਾ ਇਹ ਭੁੱਖੇ ਹੈ ਇਹ ਬਸ ਕੇਕ ਖਾਣੇ ਆਏ ਹੈ ਬਚਪਨ ਕੇ ਦੋਸਤ ਐਸੇ ਹੀ ਹੁੰਦੇ ਹੈ ਜ਼ੋਇਆ ਹੈ ਬਚਪਨ ਦੇ ਦੋਸਤ ਰੱਜੇ ਸਾਰੇ ਅਮੀਰ ਹੈ ਲੈਂਡਲੋਰਡ ਹੈ ਸੋਨੀ ਕੋਈ ਅਮੀਰ ਨਹੀਂ ਇਨਫ ਇਜ਼ ਇਨਫ ਯਾਰ ਸੋਰੀ ਸਾਡੀ ਕਰਾਬ ਇਸ ਤੀ ਓਕੇ ਕਰ ਤੂੰ ਇਹਨੇ ਸਾਲ ਗਿਆ ਭਾਈ ਆ ਜਾਓ ਮਿਲ ਕੇ ਕਰਤੇ ਹੈ ਬਰਥਡੇ ਓਏ ਆ ਜਾਓ ਤੁਹਾਡੀ ਭਾਬੀ ਕਰੀ ਮਿਲ ਕੇ ਬਰਥਡੇ ਕਰਦੇ ਆ ਜਾਓ ਕੀ ਕਰਨਾ ਵਾ ਬਰਥਡੇ ਮਿਲ ਕੇ ਕਰ ਮਿਲ ਕੇ ਕਰ ਅੱਛਾ ਮੇਰੀ ਬਾਤ ਸੁਣੋ ਇਹ ਮੇਰੀ ਜਾਨ ਇਹ ਮੇਰੇ ਬਚਪਨ ਕੇ ਦੋਸਤ ਹੈ ਕਿਉਂਕਿ ਬਾਅਦ ਮੇਂ ਵੀ ਹਮਨੇ ਇਨਕੇ ਘਰ ਜਾਣਾ ਹੈ ਵੋ ਖਾਣਾ ਸ਼ਾਨਾ ਖਾਣੇ ਇਨਕੋ ਆਪਣਾ ਫੇਸ ਦਿਖਾਓ ਤਾਂ ਕਿ ਵਹਾਂ ਵੀ ਪਹਿਚਾਨੇ ਆਪਕੋ ਨਹੀਂ ਮੈਂ ਇਹ ਤਾਂ ਦਿਖਾ ਦੇ ਨਾ ਅੱਛਾ ਮੇਰੀ ਬਾਤ ਤਾਂ ਸੁਣੋ ਨਹੀਂ ਨਾ ਕਿਉਂਕਿ ਬੋਲੋ ਵੱਡੇ ਆ ਤੇਰਾ ਮਤਲਬ ਮੂੰਹ ਕਿਉਂ ਨਹੀਂ ਵਿਖਾਉਂਦੀ ਤੂੰ ਭਾਈ ਨਾ ਲੜਕੋ ਕੇ ਸਾਹਮਣੇ ਨਹੀਂ ਆਤੇ ਤੇ ਬਾਜੀ ਇੱਧਰ ਮੇਰੀ ਗੱਲ ਸੁਣੀ ਫਿਰ ਹੱਥ ਹੱਥ ਕਾਹਦੇ ਲਾਉਣ ਤਾਰ ਛਾਟ ਆ ਅੱਜ ਮੈਂ ਸੱਚੀ ਮੈਂ ਮਾਰਨਾ ਹੈ ਕਿਸੇ ਨੇ ਹੱਥ ਲਗਾਇਆ ਨਾ ਅੱਛਾ ਜੀ ਮੇਰੀ ਬਾਤ ਸੁਣੋ ਨਕਾਬ ਉਤਾਰ ਕੇ ਨਾ ਸਭ ਭਾਈਓ ਕੇ ਦਿਖਾਓ ਨਹੀਂ ਮੈਂ ਇਹ ਆਪਕੀ ਭਾਬੀ ਨਕਾਬ ਕਿਉਂ ਨਹੀਂ ਲਾਉਂਦੀ ਤਿਆਬ ਰੁੜਿਆ ਭਾਈ ਮੈਨੂੰ ਨਹੀਂ ਉਤਾਰਨਾ ਚਲ ਫਿਰ ਅਸੀਂ ਆਪ ਲਾ ਲੈਂਦੇ ਹਾਂ ਭਾਈ ਓਏ ਆਪ ਲਾ ਲੈਂਦੇ ਕਿ ਗਲ ਕੋਠੇ ਤੋਂ ਮੰਜੀ ਲਾਉਣੀ ਆਪ ਲਾ ਲੈਂਦੇ ਉਤਾਰ ਉਤਾਰ ਭਾਬੀ ਨਾ ਬਦਤਮੀਜ਼ ਕਰੋ ਯਾਰ ਨਾ ਕਰੋ ਹੱਥ ਲਗਾਈ ਜਾ ਰਹੇ ਯਾਰ ਐਸੇ ਦੋਸਤ ਹੈ ਆਪਕੇ ਜੋਇਆ ਸਾਹਿਬ ਜੇ ਤੁਸੀਂ ਹੋ ਭਾਈ ਜੋਏ ਜੋਏ ਓਏ ਓਏ ਯਾ ਮਿੱਠੇ ਕਰ ਰਿਹਾ ਉਹਦੇ ਕੋਲ ਬਗਾਟੀਆਂ ਨਾ ਖਾ ਯਾਰ ਜੋਇਆ ਉਹਦੇ ਕੀ ਹੁੰਦਾ ਆ ਯਾਰ ਬਿਸਤ ਕਰਨ ਦੇ ਯਾਰ ਚਲ ਆ ਚਲੀਏ ਸੋਣੀ ਓਕੇ ਜੋਇਆ ਉਹ ਉਹਨੂੰ ਆਵਾਜ਼ ਦੇ ਦੋ ਯਾਰ ਆ ਜਾਓ ਓਏ ਆ ਜਾਓ ਯਾਰ ਫਰੀਦ ਆ ਜਾਓ ਯਾਰ ਨਹੀਂ ਯਾਰ ਨਹੀਂ ਬੁਲਾਓ ਉਹ ਮੇਰੀ ਬਾਤ ਤਾਂ ਸੁਣ ਲਓ ਫਰੀਦ ਆ ਜਾਓ ਯਾਰ ਆਏਗਾ ਪੁਣ ਭਾਬੀ ਨੂੰ ਮਿਲ ਲਓ ਯਾਰ ਆ ਜਾਓ ਬਸ ਚੱਲੇ ਦਿਖਾ ਦੇ ਚਲੋ ਮਿਲ ਲਓ ਆਪਣੀ ਭਾਬੀ ਨੂੰ ਇਹ ਦਿਖਾ ਜ਼ਰਾ ਓਏ ਭਾਬੀ ਓ ਅੱਲਾਹ ਕੁੱਲ ਅਦੀਨੋ ਜਾਨ ਜਾਨ ਜਾ ਆਜ਼ਲੇ ਬਾਦਸ਼ਾ ਮਿੱਠਾ ਜੀ ਕਿੱਦਾਂ ਤੁਹਾਨੂੰ ਪਸੰਦ ਆਈ ਭਾਬੀ ਤੁਹਾਡੀ ਬਹੁਤ ਅੱਛੀ ਆ ਜੇ ਕਿਤੇ ਹਲਕਾ ਜਿਹਾ ਖੱਤ ਹੌਲਾ ਹੁੰਦਾ ਨਾ ਭਾਬੀ ਦਾ ਫਿਰ ਬਹੁਤ ਅੱਛੀ ਲੱਗਦੀ ਸੀ ਤੌਰ ਫਿੱਟ ਰਹੇ ਮੂੰ ਨਾਜ਼ਰੀਨ ਹਸਨ ਸਾਡਾ ਦੋਸਤ ਬਹੁਤ ਪੈਰਾ ਟਿਕਟੌਕਰ ਵੀ ਆ ਤੇ ਅੱਜ ਅਸੀਂ ਇਕੱਠੇ ਹੋਏ ਸੀ ਸੈਲੀਬ੍ਰੇਟ ਵੀ ਕਰ ਲਿਆ ਵਾ ਤੇ ਹੁਣ ਜ਼ਰਾ ਮਤਲਬ ਕਿ ਸੈਲੀਬ੍ਰੇਟ ਸਟਾਰਟ ਕਰਨ ਲੱਗੇ ਹੁਣ ਕੇਕ ਬਾਜ਼ੀ ਹੋਏਗੀ ਜ਼ਰਾ ਸਾਰੇ ਦੋਸਤ ਇਕੱਠੇ ਹੋ ਗਏ ਇੱਕ ਦੋਸਤ ਨਜ਼ਰ ਨਹੀਂ ਆ ਰਿਹਾ ਸ਼ਰਾਫਤ ਕਿੱਥੇ ਆ ਸ਼ਰਾਫਤ ਭਾਈ ਸੋਣੀ ਭਾਈ ਲਓ ਜੀ ਸੋਣੀ ਭਾਈ ਮੈਂ ਜ਼ਰਾ ਆਡੀਅੰਸ ਦੱਸਣਾ ਚਾਹੁੰਦਾ ਕਿ ਹਸਨ
ਮੈਨੂੰ ਜੈਨੂਇਨ ਗੱਲ ਆ, ਦੋ ਤਿੰਨ ਦਿਨ ਪਹਿਲੇ ਦੀ ਕਾਲ ਆਈ ਸੀ ਕਿ ਮੈਂ ਮਿੱਠੇ ਭਾਈ ਫੈਸਲਾਬਾਦ ਆਇਆ ਅਤੇ ਮੈਨੂੰ ਨਹੀਂ ਸੀ ਪਤਾ ਨਹੀਂ ਇੱਦਾਂ ਬੁਰਾ ਜਿਹਾ ਬਣ ਕੇ ਆਉਣਾ ਵਾ, ਜਾਂ ਦੀ ਸੋਹਣੀ ਭਾਈ ਨਾਲ ਪਹਿਲੇ ਕਮਿਟਮੈਂਟ ਹੋ ਚੁੱਕੀ ਆ। ਹਸਨ ਤੂੰ ਕਿਤੇ ਮੈਨੂੰ ਦੱਸ ਦਿੰਦਾ, ਮੈਂ ਤੇਰੇ ਬਹੁਤ ਛਿੱਤਰ ਫੇਰਨੇ ਸੀਗੇ। ਹਸਨ ਵਾਸਤੇ ਯਾਰ ਬਹੁਤ ਜ਼ਿਆਦਾ ਤਾੜੀਆਂ। ਥੈਂਕ ਯੂ, ਵੈਰੀ ਗੁੱਡ ਪਰਫਾਰਮੈਂਸ। ਲਓ ਨਾਜ਼ਰੀਨ, ਕੱਟਣ ਲੱਗਿਆਂ ਕੇਕ ਹੁਣ ਕਿ ਤੁਸੀਂ ਸਾਡੇ ਨਾਲ ਰਹਿਣਾ ਜ਼ਰਾ। ਲਓ ਵੀ ਦੋਸਤੋ ਆਓ ਜ਼ਰਾ ਸਾਰੇ। ਉਹ ਕੱਟਣ ਦੇ ਐਡੀ ਪੁਰਾਣੀ ਸਾਲਗਿਰਾ, ਇੱਕ ਮਿੰਟ ਹੈ ਜੀ। ਉਹ ਤੁਹਾਡੇ ਤੇ ਲੱਖ ਲਾਣਦਾ, ਉਹਦੇ 175 ਮੋਟਰਸਾਈਕਲ ਦਾ ਨੰਬਰ ਲਿਖਾ ਦਿੱਤਾ ਉੱਤੇ, ਨੰਬਰ ਪਲੇਟ ਦੀ ਨਹੀਂ। ਹਸਨੈਨ ਨੇ ਲਿਖਵਾਇਆ, ਹਾਂ ਜਿੱਥੇ HBD ਲਿਖਿਆ ਤੇ FD ਕਿਉਂ ਲਿਖਾ ਦੇਣਾ ਸੀ। ਅੱਛਾ, ਮੇਰਾ ਦੋਸਤ ਹੈਗਾ ਲਾਹੌਰ ਤੋਂ ਆਏ ਨੇ, ਪੱਟੀ ਦਾ ਨਾਮ ਆ ਬਰਫ ਦੀ। ਉਹ ਨਹੀਂ ਪੱਟੀ, ਪੱਟੀ ਨਹੀਂ ਕਹਿੰਦੇ, ਪੱਟੀ ਮਾਰ ਦੇਗਾ ਪਿੱਛੇ ਹੋਈ ਆ ਪੱਟੀ। ਅੱਛਾ, ਪੱਟੀ ਸਾਹਿਬ, ਅਯਾਜ਼ ਪੱਟੀ ਜੀ ਜੀ, ਨਾਲ ਕੇਕ ਹੀ ਕੱਟਦੇ ਆ। ਲਓ ਜੀ ਆਓ ਸਾਰੇ ਦੋਸਤ। ਹਾਈ ਹੈਪੀ ਬਰਥਡੇ ਪੱਟੀਆ, ਪੱਟੀ ਮੇਰਾ ਦੋਸਤ ਆ, ਮਿਹਰਬਾਨੀ। ਪੱਟੀ ਮੇਰਾ ਯਾਰ ਆ, ਲੇਕਿਨ ਯਾਰ ਹਸਨ ਨੂੰ ਕੇਕ ਖਵਾਉਣਾ ਚਾਹੀਦਾ। ਹਸਨ ਨਾਲ ਫੜ, ਇੱਕ ਮਿੰਟ ਬੈਠੇ। ਇਹ ਨਹੀਂ, ਮੈਂ ਆਪ ਖਾਣ ਲੱਗਾ। ਨਾਜ਼ਰੀਨ, ਪੱਟੀ ਮੇਰਾ ਯਾਰ ਆ, ਲੱਖ ਦੀ ਲਾਣਦਾ। ਤੂੰ ਅੱਜ ਓਪਨਿੰਗ ਕੀਤੀ ਕੇਕ ਦੀ, ਪਹਿਲੀ ਵਾਰ ਦੇਖਿਆ ਯਾਰ ਗੰਦਿਆ, ਕੇਕ ਨਵਾਂ ਕੀਤਾ। ਨਾਜ਼ਰੀਨ, ਪੱਟੀ ਨੇ ਦੇਖ ਲੋ, ਸ਼ੁਕਰ ਕਰ ਤੇਰਾ ਧਿਆਨ ਪਿਆ ਗਿਆ, ਤੇਰਾ ਇਕੱਲਾ ਟੁੰਡ ਜਿਹਾ ਰਹਿ ਜਾਣਾ ਸੀ। ਪੱਟੀ ਨੇ ਆਮ ਪੋਲਾ ਕਰਨਾ ਸੀ ਤੇ ਮਹੱਲੇ 'ਚ ਦੁਰਮਟ ਲੱਭਦਾ ਫਿਰੇ। ਪੱਟੀ ਨੇ ਇੱਕ ਦਿਨ ਇੱਥੇ ਪੈਨਸਲ ਟੰਗੀ ਤੇ ਆਏ ਫਿਰਦਾ ਰਿਹਾ, ਏਡਾ ਕਮਜ਼ੋਰ ਯਾਰ। ਪੱਟੀ ਨੇ ਜੇਬ 'ਚ 500 ਦਾ ਨੋਟ ਪਾਇਆ ਤੇ ਪੱਠੇ ਨੂੰ ਖਿੱਚ ਪੈ ਗਈ। ਪੱਟੀ ਨੇ ਇੱਧਰ ਕਾਂਟਾ ਪਾਇਆ ਤੇ ਇੰਝ ਹੋ ਗਿਆ, ਲੋਕੀ ਕਹਿੰਦੇ ਪੁਸ਼ਪਾ ਵਾਲੀ ਆਈਟਮ ਕਰ ਰਹੇ ਆ। ਪੱਟੀ ਦੇ ਮੂੰਹ 'ਚ ਬਰਫ਼ ਲੰਘੀ ਤੇ ਇੰਝ ਫਿਰਨ ਡਿਆ। ਅੱਛਾ, ਪੱਟੀ ਦੇ ਨਾ ਇਹਨੇ ਇੱਕ ਦਿਨ ਪਿੱਛੇ ਪੋਨੀ ਕੀਤੀ ਤੇ ਆਏ ਫਿਰਨ ਡਿਆ, ਤਾਂ ਆਪਾਂ ਕਹਿੰਦੇ ਟਾਈਮ ਦੇਖਣ ਯਾਰ। ਤੋਬਾ, ਪੱਟੀ ਐਡਾ ਮਾੜਾ ਵੇ ਤੂੰ ਅੱਲਾ ਮਾ, ਪੱਟੀ ਐਡਾ ਮਾੜਾ ਸੀ ਕਦੀ ਵੇਖਿਆ ਨਹੀਂ ਹੈਗਾ। ਪੱਟੀ ਛੋਟਾ ਹੁੰਦਾ ਸਰਵਾਲਾ ਬਣਿਆ ਵਾ ਤੇ ਕੁੱਤੇ ਨੂੰ ਸਜਾਇਆ, ਕੁੱਤੇ ਬੈਠਾ ਦਗੜ ਦਗੜ। ਪੱਟੀ ਇੱਕ ਦਿਨ ਸ਼ੁਰਲੀ ਚਲਾਉਣ ਲੱਗਿਆ ਨਾਲ ਚੜ੍ਹ ਪਿਆ। ਅੱਛਾ, ਪੱਟੀ ਤੇ ਪੱਟੀ ਨੇ ਪੰਜਾਂ ਵਾਲਾ ਗੈਸ ਦਾ ਭਗਾਨਾ ਲਿਆ ਤੇ ਆਪ ਹੀ ਨਾਲੇ ਨਿਕਲ ਗਿਆ। ਜਿੰਨੇ ਵੀ ਚੈਨਲ ਨੇ, ਜਾਨੀ ਟੀਮ ਵਲੌਗ, ਸੱਜਾਦ ਜਾਨੀ ਆਫੀਸ਼ੀਅਲ, ਸੱਜਾਦ ਜਾਨੀ ਫਨੀ ਕਾਲ, ਸੱਜਾਦ ਜਾਨੀ ਉਰਦੂ, ਸਾਰਿਆਂ ਨੂੰ ਬਹੁਤ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਓ, ਬਲਕਿ ਤੁਸੀਂ ਦੇ ਰਹੇ ਹੋ, ਮਜ਼ੀਦ ਤੁਹਾਡੇ ਪਿਆਰ ਦੀ ਜ਼ਰੂਰਤ ਆ, ਤੇ ਸਾਰੇ ਇੱਕ ਵਾਰੀ ਸੋਹਣੀ ਬਾਈ ਨੂੰ ਹੈਪੀ ਬਰਥਡੇ ਟੂ ਯੂ ਕਹਿ ਦਿਓ, ਤੇ ਆਪਣਾ ਬਹੁਤ ਜ਼ਿਆਦਾ ਖਿਆਲ ਰੱਖਣਾ। ਚਲਦੇ ਚਲਦੇ ਪਾਕਿਸਤਾਨ ਜ਼ਿੰਦਾਬਾਦ। ਚਲੋ ਪੀਜ਼ਾ, ਪੀਜ਼ਾ ਖਾਲੀ ਕੇਕ ਨਹੀਂ, ਫਰਾਈ ਪੀਜ਼ਾ ਨਾ ਮੰਗ, ਪੀਜ਼ਾ ਇੱਕ ਮਿੰਟ, ਤੂੰ ਪੀਜ਼ਾ ਨਾ ਮੰਗ, ਪੀਜ਼ੇ 'ਚ ਤੇਰੇ ਵਰਗੀਆਂ ਸੁੰਡੀਆਂ ਨਿਕਲਦੀਆਂ। ਓਏ ਫਰੀਦ, ਆਪਣੇ ਕੋਟ ਤੇ ਲਾ ਲਈ। ਅੱਛਾ, ਮੈਂ ਦੋ ਤੋਂ ਸਵਾਲ ਕਰਨੇ ਭਾਈ, ਤੂੰ ਕਾਰ ਵਾਲਾ ਨਾ ਕਰੀ ਸਵਾਲ ਹੈ। ਓਕੇ, ਨਹੀਂ ਮੌਲਾ ਮੈਨੂੰ ਓ ਯਾਰ ਕੋਕਲ ਕਰੋ ਯਾਰ, ਸਾਨੂੰ ਭਾਬੀ ਦੇ ਨਾਲ ਘੁੰਗਟ ਲਾ ਕੇ ਦਿਖਾਇਆ ਜਾਏ। ਅੱਛਾ, ਮੇਰੀ ਜਾਓ ਯਾਰ, ਕੰਮ ਕਰੋ ਨਾ, ਸਾਨੂੰ ਵੀ ਯਾਰ ਕਹਿਣ ਡਈ ਆ, ਇਹ ਤੇ ਤੂੰ ਕਿਦਾਂ ਫਸਾ ਲਈ, ਉਹ ਇਦਾਂ ਹੀ ਫਸਾਈ ਹੈ। ਭਾਈ ਹਮਨੇ ਸ਼ਾਦੀ ਕਰਨੀ ਹੈ, ਆਪ ਹਮੇਂ ਤੰਗ ਨਹੀਂ ਕਰੇ। ਸ਼ਾਦੀ ਭਾਈ, ਮੁਝੇ ਮਾਰੋ ਭਾਈ, ਪਤਾ ਕੀ ਉਹ ਇੱਥੇ ਸੱਚੀ ਜਦੋਂ ਪੈਦਾ ਹੋਣ ਵਾਲਾ ਸੀ ਨਾ, ਇਹਦੇ ਅੱਬੇ ਨੇ ਕਿਹਾ ਯਾਲਾ ਪੁੱਤਰ ਦੇ, ਇਹਦੀ ਵਾਲਦਾ ਨੇ ਕਿਹਾ ਯਾਲਾ ਬੇਟੀ ਦੇ, ਅੱਲਾ ਨੇ ਦੋਵਾਂ ਦੀ ਸੁਣ ਲਈ। ਭਾਈ ਹਮਨੇ ਸ਼ਾਦੀ ਕਰਨੀ ਹੈ, ਹਮੇਂ ਤੰਗ ਨਹੀਂ ਕਰੋ ਆਪ। ਹੈਂ ਓ ਭਾਈ, ਮੁਝੇ ਮਾਰੋ ਭਾਈ, ਮੁਝੇ ਮਾਰੋ। ਯਾਰ ਯੇ ਕਿਆ ਟਾਈਮ ਵੇਸਟ ਕਰ ਰਹੇ ਨਾ, ਘਰ ਥੋੜੇ ਟਾਈਮ ਕਾ ਕਹਿ ਕੇ ਆਈ ਹੂੰ। ਥੋੜੇ ਟਾਈਮ ਦਾ ਤੂੰ ਪੰਪ ਚੱਲਦਾ ਛੱਡ ਆਈ ਆ, ਕੀ ਗੱਲ ਆ? ਅੱਛਾ ਤਾਸ਼,
मुझे बहुत गुस्सा आ रहा है, मैं मजाक नहीं कर रही, मैं इनको मारूंगी। सोनी भाई मैं झूठ नहीं बोलूंगा, सच कहूंगा, ऐदा दी औरत ना ढिड ते भूपड़ा इस किस्म दा बजाउंदी है ना, तेरी सोच आ मेरी गल सुन लो तुसी। ਮੰਗਰੀ ਸਿੰਘ ਆਮ ਲਾ ਦੇ ਮਿੱਠੇ ਕੋ ਅਕਲ ਕਰੋ ਭਾਬੀ ਆ ਤੁਹਾਡੀ ਕੋ ਖਿਆਲ ਕਰੋ ਭਾਬੀ ਤੋਂ ਕੋਲੋਂ ਇੱਕ ਸਵਾਲ ਕਰ ਸਕਨੇ ਕੁੰਨੋ ਮੇਰੀ ਗੱਲ ਸੁਣ ਉਹ ਲਾਨ ਤੋਂ ਤੇਰੇ ਤੇ ਤੂੰ ਕਿਹਦਾ ਦੇਸੀ ਨੁਸਖਾ ਆ ਬਣਾਤਾ ਕੁੰਨੋ ਦੋ ਤੋਲੇ ਇੱਕ ਸੈਕਿੰਡ ਜ਼ਰਾ ਮੈਂ ਸੱਚੀ ਮੈਂ ਕਹਿ ਰਹੀ ਹਾਂ ਮੈਨੇ ਉੱਠ ਜਾਣਾ ਤੂੰ ਮਤਲਬ ਲਾਸ਼ ਹੈ ਵੀ ਤੂੰ ਉੱਠ ਜਾਣਾ ਵਾ ਬੀਬੀ ਇੱਕ ਮਿੰਟ ਤੇਰੀ ਗੱਲ ਇੱਕ ਸੈਕਿੰਡ ਆ ਵੀ ਲਾਸ਼ ਕਿਹੜੀ ਉੱਠਦੀ ਹੈ ਲਾਸ਼ ਉੱਠ ਰਹੀ ਆ ਮੈਂ ਦੱਸ ਦੇ ਤੁਸੀਂ ਪਰਦਾ ਰੱਖਣਾ ਵਾ ਤੁਹਾਡੀ ਮਿਹਰਬਾਨੀ ਆ ਇਹਨੂੰ ਪਰਦਾ ਕਿਉਂ ਰੱਖਣਾ ਹੈ ਘਰ ਬਤਾਨਾ ਹੈ ਹਮ ਪਿਆਰ ਕਰਤੇ ਹਾਂ ਬਸ ਜ਼ੋਇਆ ਪਿਆਰ ਕੀ ਦੱਸਾਂਗੇ ਅਸੀਂ ਇਸ ਮਾਸੂਮ ਬੱਚੇ ਨੂੰ ਜੁੱਤੀਆਂ ਲਾ ਲਓ ਲੈਣ ਆਉਣ ਲੱਗੀ ਉਹ ਦੁਬਾਰਾ